तो आज ਅਸੀਂ ਕਰਾਂਗੇ ਬੇਟਾ ਵਹਿਮੀ ਕਾਇਆ। ਆਲਰੇਡੀ ਤੁਸੀਂ ਕੀਤਾ ਹੋਇਆ ਹੈ, ਜਸਟ ਹੁਣ ਆਪਾਂ ਕੀ ਕਰਾਂਗੇ ਕਿਉਂਕਿ ਐਮਸੀਕਿਊਜ਼ ਬਣ ਗਿਆ ਹੈ, ਸੋ ਰਾਈਟਰ ਦੇ ਬਾਰੇ ਵੀ ਪੁੱਛਿਆ ਜਾ ਸਕਦਾ ਹੈ। ਠੀਕ ਹੈ, ਇਸ ਲਈ ਰਾਈਟਰ ਦੇ ਜਨਮ ਦੇ ਬਾਰੇ, ਮਾਤਾ ਪਿਤਾ ਦੇ ਬਾਰੇ, ਰਚਨਾਵਾਂ ਦੇ ਬਾਰੇ, ਹਰ ਇੱਕ ਚੀਜ਼ ਸਾਨੂੰ ਪਤਾ ਹੋਣੀ ਚਾਹੀਦੀ ਹੈ। ਸੋ ਓਪਨ ਯੋਰ ਫੇਅਰ ਨੋਟਬੁੱਕ, ਅਸਾਈਨਮੈਂਟਸ ਆਪਾਂ ਵਨ ਬਾਈ ਵਨ ਕਰਾਂਗੇ। ਠੀਕ ਹੈ, ਅੱਜ ਅਸੀਂ ਸਿਰਫ ਸੂਬਾ ਸਿੰਘ ਬਾਰੇ ਹੀ ਕੁਐਸਚਨ ਕਰਾਂਗੇ, ਐਮਸੀਕਿਊਜ਼ ਦੀ ਫਾਰਮ ਦੇ ਵਿੱਚ ਕਰਾਂਗੇ। ਠੀਕ ਹੈ, ਤਾਂ ਕਿ ਤੁਸੀਂ ਉਸੇ ਤਰੀਕੇ ਨਾਲ ਪ੍ਰਿਪੇਅਰ ਹੋ ਸਕੋ। ਕਲੀਅਰ ਹੈ? ਵਹਿਮੀ ਕਾਇਆ, ਉਸ ਤੋਂ ਬਾਅਦ ਵਿੱਚ ਕੱਲ ਆਪਾਂ ਇਹਦਾ ਸਾਰ ਕਰ ਲਵਾਂਗੇ ਜਾਂ ਕੁਐਸਚਨ ਆਨਸਰਸ ਕਰ ਲਵਾਂਗੇ, ਜਾਂ ਤੁਹਾਨੂੰ ਵਨ ਵਰਡ ਭੇਜਿਆ ਸੀ, ਹੁਣ ਤੁਸੀਂ ਵਨ ਵਰਡ ਤਾਂ ਲਿਖਣੇ ਨਹੀਂ, ਹੁਣ ਤਾਂ ਲਿਖਣੇ ਐਮਸੀਕਿਊਜ਼ ਵਿੱਚ ਨੇ, ਉਹਨਾਂ ਨੂੰ ਵੀ ਆਪਾਂ ਐਮਸੀਕਿਊਜ਼ ਬਣਾਵਾਂਗੇ। ਠੀਕ ਹੈ, ਤਾਂ ਆਪਣੀ ਫੇਅਰ ਕਾਪੀ ਦੇ ਨਾਲ ਨਾਲ ਹੀ ਕਰੀ ਚਲੋ, ਨਹੀਂ ਤਾਂ ਡਬਲ ਤੁਹਾਨੂੰ ਕੰਮ ਹੋ ਜਾਏਗਾ। ਠੀਕ ਹੈ, ਪਹਿਲਾਂ ਰਫ ਤੇ ਲਿਖੋਗੇ ਫਿਰ ਫੇਅਰ ਤੇ ਲਿਖੋਗੇ, ਸੋ ਸਿੱਧਾ ਹੀ ਫੇਅਰ ਤੇ ਕਰ ਲਓ। ਠੀਕ ਹੈ, ਪਾਠ ਲਿਖੋ ਵਹਿਮੀ ਕਾਇਆ, ਲੇਖਕ ਹਨ ਸੂਬਾ ਸਿੰਘ। ਜਾਂ ਕੁਐਸਚਨ ਪੁੱਛਿਆ ਜਾ ਸਕਦਾ ਹੈ, ਵਹਿਮੀ ਕਾਇਆ ਪਾਠ ਦੇ ਲੇਖਕ ਦਾ ਨਾਮ ਦੱਸੋ, ਸੂਬਾ ਸਿੰਘ, ਜਾਂ ਸੂਬਾ ਸਿੰਘ ਨੇ ਕਿਹੜਾ ਲੇਖ ਲਿਖਿਆ, ਵਹਿਮੀ ਕਾਇਆ। ਠੀਕ ਹੈ, ਇਸ ਤਰ੍ਹਾਂ ਕੁਐਸਚਨ ਆ ਸਕਦਾ ਹੈ। ਸੋ ਰਾਈਟ ਅਪ ਫਰਸਟ ਕੁਐਸਚਨ, ਪਹਿਲਾਂ ਆਪਾਂ ਕਰਨਾ ਹੈ ਜਨਮ। ਠੀਕ ਹੈ, ਫਰਸਟ ਕੁਐਸਚਨ ਲਿਖੋ, ਸੂਬਾ ਸਿੰਘ ਦਾ ਜਨਮ ਕਦੋਂ ਹੋਇਆ, ਸੂਬਾ ਸਿੰਘ ਦਾ ਜਨਮ ਕਦੋਂ ਹੋਇਆ। ਠੀਕ ਹੈ, ਹੁਣ ਆਪਸ਼ਨਸ ਨੇ, ਆਪਸ਼ਨਸ ਚਾਰ ਆਪਸ਼ਨਸ, 1913, 1912, 1911, 1910। ठीक है, 1913, 1912, 1911, 1910। अश्मित, पहले अपनी वीडियो ऑन करो बेटा, अश्मित नागपाल। हाँ जी, यस अश्मित, हाँ जी बोलो। मैम इसको मैम फेयर में सीधा कर दे मैम भी। फेयर ते, हाँ जी फेयर ते लिखना है, प्रॉपर इन ऐदा ही लिखना है जिदा मैं तुहानू कह रही हूँ। क्वेश्चन पूरा बनाना है, तुसी सुब्बा सिंह का जन्म कदों होया। ओके ओके, हाँ जी अर्शप्रीत। सूबा सिंह का जन्म 1912 ईस्वी विच होया। ठीक है, गुड। ठीक है, सूबा सिंह का जन्म 1912 विच होया, फिर तुसी एदा टिक कर लो। क्लियर है, थोड़ा फर्स्ट क्वेश्चन बन गया। सेकंड क्वेश्चन, सूबा सिंह का जन्म किथे होया। ठीक है, सूबा सिंह का जन्म ए सीगा कदों, हूँ आप लिखना किथे। ठीक है, किथे होया। सो फर्स्ट ऑप्शन लिखो, देखो इतने काफी वड्डा नाम लिखा है, पिंड ऊधो नंगल जिला अमृतसर। ठीक है, हुण देखो ओहदे विच बेटा जे तुहानू ऑप्शंस पुछियां जा रही ने तां पिंड का नाम भी लिखा हो सकता है, ते जे पिंड का नाम लिखा नहीं हो सकता फिर जिले का नाम लिखा होएगा। ठीक है, मतलब जिस तरीके नाल तुसीं ऑप्शंस देख रहे हो तो तुसीं ओहदा विचों ही टिक करना है सही वाला। ठीक है, पहला लिख लो पिंड का नाम है ऊधो। ठीक है, और लिख लो तुसी हुशियारपुर, काफी जिस तरह ऑप्शन अपने वालों भी बना सकते हो। ठीक है, जलंधर, लुधियाना, या एदा पूरा भी लिखा जा सकता है नाम, जिस तरह मैं कल्ला ऊधो लिखा है। ठीक है, तो एदा ऊधो नंगल भी हो सकता है। क्लियर है? हाँ जी रमनी। यस मैम, फर्स्ट ऑप्शन ऊधो नंगल। हाँ जी ठीक है, ऊधो नंगल। या जिला पूछा जा सकता है, सो जिला केड़ा है, अमृतसर। ठीक है, दो क्वेश्चन हो गए। और लिखो बेटा पिता का नाम, माता का नाम एदे विच नहीं दिता हुआ। ठीक है, और लिख लो पिता का नाम, सूबा सिंह के पिता का की नाम सी। अच्छा जे तुसी पूरा क्वेश्चन नहीं ना लिखना कि सूबा सिंह के पिता का की नाम सी, ठीक है, ओदा नहीं लिखना, सिर्फ तुसी एदा लिख लो पिता का नाम। ठीक है, पता तो है ही आपां किहदे बारे गल कर रहे हैं, सूबा सिंह बारे। ओके, पिता का नाम, तो पिता के नाम दे विच भी ऑप्शन बन सकदियां ने, जिस तरह श्याम सिंह, राम सिंह,
तेजा सिंह, ठीक है, कोई और नाम ले लो जिस तरह बलबीर सिंह, ठीक है, सो पिता का नाम, यस अर्चिता, यस मैम, सेकंड ऑप्शन राम सिंह, हाँ जी, वेरी गुड बच्चे, सेकंड ऑप्शन राम सिंह, ठीक है, तीन क्वेश्चन हो गए, चौथा लिख लो, इन्हें दी एजुकेशन दिती हुई है, सूबा सिंह ने एमए किस विच कीती, एमए दे भी पर्टिकुलर सब्जेक्ट होंगे है ना, ठीक है ना, ओ इन्होंने किड़े पर्टिकुलर सब्जेक्ट विच कीती, एमए किस विषय दी कीती, ठीक है, सूबा सिंह ने एमए किस विषय दी कीती, विषयां दे नाम लिख लो, अंग्रेजी, हिंदी, पंजाबी ते हिसाब, ठीक है, केदे विच कीती सी, हां जी पनिका, एम हिसाब विच कीती, उन्होंने एमए हिसाब विच कीती सी, हिसाब नु पनिका, हिसाब नु की कहंदे आ, हिसाब नु की कहंदे आ, ठीक है हरप्रीत, मैथ्स नु कहंदे आ, ओके राइट, नेक्स्ट लिख लो बेटा, ਇਹਦੇ ਬਾਰੇ ਹੋਰ ਵੀ ਪੜ੍ਹੀ ਜਾਵੇ, ਵੈਸੇ ਮੈਂ ਹਰ ਇੱਕ ਤੁਹਾਨੂੰ ਲਾਈਨ ਵਿੱਚ ਉਹਦੀ ਕੁਐਸਚਨ ਬਣਾ ਕੇ ਲਿਖਵਾ ਦੇਵਾਂਗੀ, ਠੀਕ ਹੈ, ਉਸ ਤੋਂ ਬਾਅਦ ਵਿੱਚ ਇਹਨਾਂ ਨੇ ਐਮਏ ਹਿਸਾਬ ਦੀ ਕੀਤੀ ਤੇ ਪ੍ਰੋਫੈਸਰ ਏ ਫੌਜ ਵਿੱਚ ਭਰਤੀ ਹੋ ਗਏ, ਠੀਕ ਹੈ, ਤੇ ਇਹਨਾਂ ਨੇ ਕੁਝ ਸਮਾਂ ਜਪਾਨੀਆਂ ਦੀ ਕੈਦ ਵੀ ਕੱਟੀ, ਮਤਲਬ ਇਹ ਜਪਾਨੀਆਂ ਦੇ ਜੇਲ੍ਹ ਵਿੱਚ ਬੰਦ ਵੀ ਰਹੇ, ਸੂਬਾ ਸਿੰਘ ਕੁਝ ਸਮਾਂ ਸਿੰਗਾਪੁਰ ਤੇ ਮੁਲਤਾਨ ਦੀਆਂ ਜੇਲ੍ਹਾਂ ਵਿੱਚ ਕੈਦ ਰਹੇ, ਠੀਕ ਹੈ, ਇਹ ਕਿਹਨਾਂ ਦੀਆਂ ਜੇਲਾਂ ਵਿੱਚ ਕੈਦ ਰਹੇ, ਠੀਕ ਹੈ, ਉਹਨਾਂ ਦੇ ਨਾਮ ਲਿਖ ਲਓ, ਇਹਨੂੰ ਆਪਸ਼ਨਸ ਦੇ ਵਿੱਚ ਲਿਖਣਾ, ਪਰ ਤੁਹਾਨੂੰ ਇੱਕ ਸਹੀ ਆਨਸਰ ਦਾ ਪਤਾ ਹੋਣਾ ਚਾਹੀਦਾ ਹੈ, ਆਪਸ਼ਨ ਜਿਹੜੀ ਮਰਜ਼ੀ ਆ ਗਈ ਤੁਸੀਂ ਲਿਖ ਸਕਦੇ ਹੋ, ਠੀਕ ਹੈ, ਇਹਨਾਂ ਨੇ ਨੈਕਸਟ ਲਿਖ ਲਓ, ਫਿਫਥ ਬਣਾ ਕੇ ਜੇਲਾਂ, ਠੀਕ ਹੈ, ਮਤਲਬ ਇਹ ਕਿਹੜੀਆਂ ਕਿਹੜੀਆਂ ਜੇਲਾਂ ਵਿੱਚ ਰਹੇ ਸਨ, ਜਿਸ ਤਰ੍ਹਾਂ ਸਿੰਗਾਪੁਰ ਵੀ ਰਹੇ ਇਹ, ਮੁਲਤਾਨ ਵੀ ਰਹੇ, ਠੀਕ ਹੈ, ਸਿੰਗਾਪੁਰ ਪੱਗਾ ਪਾਇਓ ਬੇਟਾ, ਠੀਕ ਹੈ, सिंगापुर, मुल्तान, ठीक है, ए वालियां जेलों विच रहे, या एक लिखा होया है जापानिया दी कैद विच रहे, ठीक है, जापान भी तुसी लिख सकते हो, राइट, आपा जेलों दे नाम ही लिखना है ना जिथे ये कैद रहे सके, सिंगापुर, मुल्तान ते जापान, ओ जज्जा है, ठीक है, ए फिफ्थ क्वेश्चन तुहाडा बन गया, क्लियर है, नेक्स्ट सिक्स्थ क्वेश्चन, आपने साहित्यिक जीवन पत्रकारी तो शुरू किया, साहित्यिक जीवन किनू कहंदे आ, किसी नु पता साहित्यिक जीवन किनू कहंदे आ, हां जी लवलीना, साहित्यिक जीवन किनू कहंदे बच्चे, मैम लिटरेचर, वेरी गुड, लिटरेचर इन्होंने कदों शुरू की थी, पत्रकारी तो, ठीक है, ए भी लिख सकते हो तुसी, नेक्स्ट क्वेश्चन बना के सिक्स्थ, साहित्यिक जीवन दी शुरुआत पत्रकारी तो की थी, ठीक है, नु पत्रकारी नु अंडरलाइन कर लियो क्योंकि ये तुहाडा क्वेश्चन बन सकता है, ठीक है, ऑप्शंस भी पूछियां जा सकदियां ने, साहित्यिक सॉरी साहित्यिक जीवन दी शुरुआत इन्होंने कित्थों कीती, पत्रकारी तो कीती, फिल्मा तो कीती, ठीक है, नाटकां तो कीती या जीवनियां तो कीती, ऑप्शंस आ सकदियां ने, सो आंसर इज पत्रकारी तो, ठीक है, नेक्स्ट सेवंथ क्वेश्चन, सेवंथ, इन्होंने किस दी संपादना मतलब के एडिटिंग की थी इन्होंने अखबारां दी, ठीक है, इनू इदा लिख लो,
ਇਹਨਾਂ ਨੇ ਅਖਬਾਰਾਂ ਦੀ ਸੰਪਾਦ ਅਖਬਾਰਾਂ ਦੀ ਸੰਪਾਦਕੀ ਕਿਉਂਕਿ ਪੱਤਰਕਾਰ ਸਨ ਇਹ ਜਰਨਲਿਸਟ ਸਨ ਇਸ ਲਈ ਇਹਨਾਂ ਨੇ ਅਖਬਾਰਾਂ ਵੀ ਐਡਿਟ ਕੀਤੀਆਂ ਸਨ ਠੀਕ ਹੈ ਨਿਊਜ਼ ਪੇਪਰ ਵਗੈਰਾ ਵਿੱਚ ਵੀ ਸਨ ਤੇ ਉਸ ਤੋਂ ਬਾਅਦ ਵਿੱਚ ਮਤਲਬ ਇਹਨਾਂ ਦੇ ਦੱਸਿਆ ਹੋਇਆ ਹੈ ਕਿ ਇਹਨਾਂ ਨੇ ਕਿਹੜੇ ਕਿਹੜੇ ਅਹੁਦਿਆਂ ਤੇ ਕੰਮ ਕੀਤਾ ਠੀਕ ਹੈ ਪੱਤਰਕਾਰ ਵੀ ਰਹੇ ਸੰਪਾਦਕ ਵੀ ਰਹੇ ਉਸ ਤੋਂ ਬਾਅਦ ਵਿੱਚ ਇਹ ਲੋਕ ਸੰਪਰਕ ਵਿਭਾਗ ਦੇ ਅਧਿਕਾਰੀ ਵੀ ਰਹੇ 8th ਪੁਆਇੰਟ ਬਣਾ ਕੇ ਲਿਖ ਲਓ ਲੋਕ ਸੰਪਰਕ ਵਿਭਾਗ ਦੇ ਅਧਿਕਾਰੀ ਮਤਲਬ ਕਮਿਊਨੀਕੇਸ਼ਨ ਦੇ ਵਿੱਚ ਜਿੱਥੇ ਹੁੰਦਾ ਨਾ ਕਿ ਆਪਾਂ ਮੀਡੀਆ ਦੇ ਨਾਲ ਕਮਿਊਨੀਕੇਟ ਕਰਦੇ ਹਾਂ ਆਮ ਲੋਕਾਂ ਨਾਲ ਕਮਿਊਨੀਕੇਟ ਕਰਦੇ ਹਾਂ ਉਸ ਡਿਪਾਰਟਮੈਂਟ ਵਿੱਚ ਵੀ ਇਹ ਉੱਚ ਅਹੁਦੇ ਤੇ ਰਹੇ ਸਨ ਠੀਕ ਹੈ ਨੈਕਸਟ ਉਸ ਪਿੱਛੋਂ ਉਹ ਪੰਜਾਬੀ ਯੂਨੀਵਰਸਿਟੀ ਵਿਖੇ ਪੰਜਾਬੀ ਵਿਉਂਤ ਤੇ ਵਿਕਾਸ ਵਿਭਾਗ ਦੇ ਡਾਇਰੈਕਟਰ ਪੰਜਾਬ ਸਟੇਟ ਯੂਨੀਵਰਸਿਟੀ ਟੈਕਸ ਬੁੱਕ ਬੋਰਡ ਦੇ ਡਾਇਰੈਕਟਰ ਅਤੇ ਪੰਜਾਬ ਸਕੱਤਰੇਤ ਵਿੱਚ ਪ੍ਰੈਸ ਸਕੱਤਰ ਰਹੇ ਠੀਕ ਹੈ ਇਹਨਾਂ ਨੂੰ ਪੁਆਇੰਟਸ ਵਿੱਚ ਲਿਖ ਲਓ ਉਸ ਤੋਂ ਬਾਅਦ ਵਿੱਚ ਉਹ ਕੀ ਰਹੇ ਇਹਨਾਂ ਦੇ ਅਹੁਦਿਆਂ ਦੇ ਨਾਮ ਇਹਨਾਂ ਨੂੰ ਕੁਐਸਚਨ ਦੀ ਫਾਰਮ ਦੇ ਵਿੱਚ ਪੁੱਛਿਆ ਜਾ ਸਕਦਾ ਹੈ ਠੀਕ ਹੈ ਕਿ ਉਹਨਾਂ ਨੇ ਕਿਸ ਦੀ ਸੰਪਾਦਨਾ ਕੀਤੀ ਅਖਬਾਰਾਂ ਦੀ ਕੀਤੀ ਠੀਕ ਹੈ ਉਹ ਕਿੱਥੇ ਉੱਚ ਅਧਿਕਾਰੀ ਰਹੇ ਲੋਕ ਸੰਪਰਕ ਵਿਭਾਗ ਵਿੱਚ ਉਹ ਕੀ ਸਨ ਅਧਿਕਾਰੀ ਸਨ ਠੀਕ ਹੈ 9th ਲਿਖ ਸਕਦੇ ਹੋ ਡਾਇਰੈਕਟਰ ਕਿੱਥੋਂ ਦੇ ਸਨ ਉਹ ਡਾਇਰੈਕਟਰ ਕਿੱਥੋਂ ਦੇ ਸਨ ਪੰਜਾਬ ਸਟੇਟ ਯੂਨੀਵਰਸਿਟੀ ਟੈਕਸ ਬੁੱਕ ਬੋਰਡ ਓਕੇ ਪੰਜਾਬ ਸਟੇਟ ਯੂਨੀਵਰਸਿਟੀ ਟੈਕਸ ਬੁੱਕ ਬੋਰਡ ਠੀਕ ਹੈ ਪੰਜਾਬ ਸਟੇਟ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਠੀਕ ਹੈ ਜੀ ਇੱਥੋਂ ਦੇ ਇਹ ਡਾਇਰੈਕਟਰ ਰਹੇ ਸਨ ਓਕੇ ਨੈਕਸਟ ਲਿਖ ਲਓ 10th ਕੁਐਸਚਨ ਉਸ ਤੋਂ ਬਾਅਦ ਵਿੱਚ ਇਹ ਸਕੱਤਰ ਰਹੇ ਸਕੱਤਰ ਕੀ ਹੁੰਦਾ ਹੈ ਸਕੱਤਰ ਪਤਾ ਕਿਸੇ ਨੂੰ ਅਤੇ ਪੰਜਾਬ ਸਕੱਤਰੇਤ ਵਿੱਚ ਪ੍ਰੈਸ ਸਕੱਤਰ ਰਹੇ ਹਾਂਜੀ ਲਵਲੀਨਾ ਮੈਮ ਰਿਪੋਰਟਰ ਸਕੱਤਰ ਓਕੇ ਯੈਸ ਰਮੀ ਮੈਮ ਹੈਡ ਸਕੱਤਰ ਹੈਡ ਸੈਕਟਰੀ ਸਕੱਤਰ ਨੂੰ ਆਪਾਂ ਬੋਲਦੇ ਹਾਂ ਓਕੇ ਸੋ ਇਹ ਕਿੱਥੇ ਸਕੱਤਰ ਰਹੇ ਪੰਜਾਬ ਸਕੱਤਰੇਤ ਪੰਜਾਬ ਸਕੱਤਰੇਤ ਵਿੱਚ ਪ੍ਰੈਸ ਦੇ ਸਕੱਤਰ ਸੈਕਟਰੀ ਹੈਡ ਵੀ ਬੋਲ ਸਕਦੇ ਹੋ ਠੀਕ ਹੈ ਉਹ ਰਹੇ ਸਨ ਇਹ ਰਾਈਟ ਯੈਸ ਅਸ਼ਮਿਤ ਹਾਂਜੀ ਅਸ਼ਮਿਤ ਮੈਮ ਇਨਕੋ ਡਾਇਰੈਕਟਲੀ ਲਿਖ ਲਿਆ ਗਿਆ ਮੈਮ ਕੁਐਸਚਨ ਬਣਾ ਕੇ ਲਿਖਿਆ ਆਨਸਰ ਕੇ ਸਾਥ ਸਿੱਧਾ ਹੀ ਲਿਖ ਲਓ ਤੁਸੀਂ ਠੀਕ ਹੈ ਐਦਾਂ ਹੀ ਪੁਆਇੰਟਸ ਵਿੱਚ ਲਿਖੋ ਓਕੇ ਓਕੇ ਮੈਮ ਓਕੇ ਇਹਦੀ ਜਿਹੜੀ ਆਪਸ਼ਨ ਈਜ਼ੀਲੀ ਬਣ ਸਕਦੀ ਹੈ ਉਹ ਮੈਂ ਬਣਾ ਰਹੀ ਹਾਂ ਹਾਂ ਜੇ ਤੁਸੀਂ ਇਹਦੀ ਚਾਹੁੰਦੇ ਹੋ ਆਪਸ਼ਨ ਤੇ ਮੈਂ ਤੁਹਾਨੂੰ ਪ੍ਰੋਬਬਲੀ ਦੱਸ ਦਿੰਦੀ ਹਾਂ ਜਿੱਦਾਂ ਕਿ ਉਹ ਸਕੱਤਰ ਕਿੱਥੇ ਰਹੇ ਵੱਖ ਵੱਖ ਡਿਪਾਰਟਮੈਂਟ ਦੇ ਨਾਮ ਦੱਸੇ ਜਾ ਸਕਦੇ ਨੇ ਕਿ ਸੂਬਾ ਸਿੰਘ ਕਿੱਥੋਂ ਦੇ ਸਕੱਤਰ ਰਹੇ ਪੰਜਾਬ ਸਕੱਤਰੇਤ ਦੇ ਟੈਕਸਟ ਬੁੱਕ ਦੇ ਲੋਕ ਸੰਪਰਕ ਦੇ ਜਾਂ ਅਖਬਾਰਾਂ ਦੇ ਠੀਕ ਹੈ ਸੋ ਆਨਸਰ ਕੀ ਹੋਏਗਾ ਪੰਜਾਬ ਸਕੱਤਰੇਤ ਦੇ ਏਦਾਂ ਬਣ ਗਿਆ
ਫਿਰ ਇਹਦਾ ਹੋ ਸਕਦਾ ਹੈ ਕਿ ਉਹਨਾਂ ਨੇ ਉਹ ਡਾਇਰੈਕਟਰ ਕਿੱਥੋਂ ਦੇ ਸਨ, ਠੀਕ ਹੈ। ਇੱਕ ਇਹ ਆਪਸ਼ਨ ਹੋ ਸਕਦੀ ਹੈ, ਲੋਕ ਸੰਪਰਕ ਵਾਲੀ ਹੋ ਸਕਦੀ ਹੈ, ਅਖਬਾਰਾਂ ਵਾਲੀ ਹੋ ਸਕਦੀ ਹੈ, ਜਾਂ ਪੰਜਾਬ ਸਕੱਤਰੇਤ ਵਾਲੀ ਹੋ ਸਕਦੀ ਹੈ। ਸੋ ਡਾਇਰੈਕਟਰ ਉਹ ਬਣੇ ਪੰਜਾਬ ਸਟੇਟ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਦੇ, ਠੀਕ ਹੈ ਜੀ, ਕਲੀਅਰ ਹੈ। ਨੈਕਸਟ, ਹਾਂਜੀ ਪਨਿਕਾ, यस पनिका मैम, हम एग्जाम्स में जैसे वन मार्क्स क्वेश्चंस आएंगे एमसीक्यू के फॉर्म में, तो उसके साथ साथ वन वर्ड भी आ सकते हैं, वन वर्ड लिख? नहीं, बिल्कुल नहीं आएंगे, वन वर्ड आएंगे ही नहीं। ताही ता बेटा मैं तुम्हारे लेखक बारे डिटेल विच करवा रही हां, ठीक है। वन वर्ड आंदे ता आपा लेखक बारे डिटेल च नहीं सी जा सकते, ठीक है। और मैं भी जरा तुम्हारे थर्सडे नु टेस्ट आना है, ओदे विच लेखक बारे भी पूछा जा सकता है, ठीक है ना। वहमी ताया लेख आना है, और एक ना एक अद्धा ग्रामर का भी पोर्शन आएगा, सिलेबस में थोनू सेंड कर दूंगी केड़ा थोनू टेस्ट आएगा, क्लियर है। सो वन वर्ड ता हुन खत्म, सिर्फ एमसीक्यूज, राइट। एमसीक्यूज जे आणगे ता ओ सिलेबस जड़ा है उन्ना की है, पर आपां जड़ा ओदा दायरा है ओ वास्ट करना है, ठीक है। पहला आपां सिर्फ राइटर बारे पढ़ के छड़ दिंदे सी, पर हुण आपां राइटर बारे डिटेल विच लिखा करना है, ठीक है। एमसीक्यू दे विच हर एक चीज नु आपां एमसीक्यू दे विच करना ही करना है। ओके, सो नेक्स्ट क्वेश्चन लिखो, सूबा सिंह किस करके जाने जाते सन। 11th क्वेश्चन, सूबा सिंह किस करके जाने जाते सन, मतलब उन्हां दी ज्यादातर पहचान कित्थों हुई, ठीक है। जिस तरह हुण शिव कुमार बटालवी है, शिव कुमार बटालवी दी खास पहचान कित्थों हुंदी है, वो पोइट्री लिखदे आ, है ना। ते जे आपां कह दईए कि गुरबख्श सिंह दी या कोई होर राइटर लै लो, उन्हां दी पहचान कित्थों हुंदी है, उन्हां दी अपनी रचना। उस इस तरह ही सूबा सिंह दी पहचान कित्थों हुई, ठीक है। ऑप्शन लिख लो, इकांगी तो, इकांगी, कहानी, हास व्यंग, या दुखदाई अंत, ठीक है। मतलब ये अपने रचनावां दे विच किस करके ज्यादा जाने जाते सन। यस अर्चिता मैम, थर्ड ऑप्शन हास व्यंग। हाँ जी, ठीक है, गुड। थर्ड ऑप्शन हास व्यंग। हास व्यंग की होता है अर्चिता, पता तुहानू हास व्यंग के? मैम टॉन्टिंग वे में, ठीक है, टॉन्टिंग वे च गल करनी। ओके गुड, अशप्रीत पता तुहानू हास व्यंग के नु कहंदे आ? मैम कभी अगर कोई गंभीर माहौल हो तो उसमें मतलब कि बताते हैं, कुछ बात करते थे ऐसे, स्टायर पैदा करना, है ना। पर कहने ना स्टायर पैदा किया, मान लो कि कोई रचना चल रही है, जिस तरह हुण वहमी ताया ही है, वहमी ताया दे विच आपां जदों पढ़दे आ सानू इंटरेस्टिंग लगदा ना, उन्हें हास व्यंग, हास व्यंग मतलब कि जरूरी नहीं कि हासा ही पैदा करना, सगो हासे दे नाल नाल कोई मैसेज भी देना, ठीक है। हुण आपां कहिंदे स्टायर इंग्लिश विच जिवें तुसीं कह रहे हो, ठीक है। उन्हें हुण देखो वहमी ताया विच हासा पैदा किया कि उहनूं ओह वाला वहम है, उहनूं बुखार दा वहम है, ठीक है, होर उहनूं जानवरां तों वहम है, काफ़ी सारे वहम उन्हां ने किते, पर एंड ते लेखक ने एक लैसन भी दिता कि सानूं अपनी जिंदगी विच इन्ने ज़्यादा वहम नहीं करने चाहिए, जे आपां करांगे तां साडे लई ही औखा होएगा, ठीक है। सो ज्यादातर वो हास व्यंग लिए जाने जाते सन, उन्होंने जिन्नियां भी रचनावां कीतियां उहदे विच कोई ना कोई स्टायर जरूर हुंदा सी, ठीक है। नेक्स्ट बेटा, इन्हां दीआं रचनावां, ठीक है, इन्हां दी सब तो फेमस जिहड़ी है बुक
ਕਿਹੜੀ ਹੋਈ ਇਹਨੂੰ ਤੁਸੀਂ ਆਪਸ਼ਨਸ ਵਿੱਚ ਲਿਖਣਾ ਹੈ ਆਪਸ਼ਨਸ ਵਿੱਚ ਲਿਖ ਲਓ ਏਦਾਂ ਹੀ ਲਿਖਣਾ ਏਦਾਂ ਲਿਖ ਲਓ ਬਿਕੋਜ਼ ਦੇਖੋ ਜਦੋਂ ਰਚਨਾਵਾਂ ਬਾਰੇ ਪੁੱਛਿਆ ਜਾਵੇ ਨਾ ਕਿ ਸੂਬਾ ਸਿੰਘ ਦੀ ਰਚਨਾ ਦੇ ਨਾਮ ਲਿਖੋ ਠੀਕ ਹੈ ਫਿਰ ਤੁਹਾਨੂੰ ਰਚਨਾ ਦੇ ਨਾਮ ਪਤਾ ਹੋਣੇ ਚਾਹੀਦੇ ਨੇ ਜਾਂ ਕਿਸੇ ਹੋਰ ਰਾਈਟਰ ਦੀ ਰਚਨਾ ਦੇ ਨਾਮ ਵੀ ਉਹ ਵਿੱਚੇ ਜੋੜ ਸਕਦੇ ਨੇ ਸੋ ਤੁਹਾਨੂੰ ਸਹੀ ਵਾਲੀ ਆਪਸ਼ਨ ਪਤਾ ਹੋਣੀ ਚਾਹੀਦੀ ਹੈ ਠੀਕ ਹੈ ਇਹਨਾਂ ਦੀਆਂ ਰਚਨਾਵਾਂ ਦੇ ਨਾਮ ਕੀ ਨੇ ਅੱਗ ਤੇ ਪਾਣੀ ਰਚਨਾਵਾਂ ਠੀਕ ਹੈ ਅੱਗ ਤੇ ਪਾਣੀ ਦੂਸਰੀ ਹੈ ਤੋਪਾਂ ਦੇ ਪਰਛਾਵਿਆਂ ਥੱਲੋਂ ਤੋਪਾਂ ਦੇ ਪਰਛਾਵਿਆਂ ਥੱਲੋਂ ਨੈਕਸਟ ਹੈ ਗਲਤੀਆਂ ਨੈਕਸਟ ਹੈ ਅਲੋਪ ਹੋ ਰਹੇ ਚੇਤਕ ਅਲੋਪ ਹੋ ਰਹੇ ਚੇਤਕ ਠੀਕ ਹੈ ਇਹ ਇਹਨਾਂ ਦੀਆਂ ਰਚਨਾਵਾਂ ਨੇ ਹੁਣ ਇਹਦੀ ਆਪਸ਼ਨ ਕਿੱਦਾਂ ਬਣ ਸਕਦੀ ਹੈ ਕਿ ਸੂਬਾ ਸਿੰਘ ਦੀ ਸਹੀ ਰਚਨਾ ਚੁਣੋ ਠੀਕ ਹੈ ਮੰਨ ਲਓ ਕਿ ਕੋਈ ਹੋਰ ਜਿਸ ਤਰ੍ਹਾਂ ਭਾਈ ਵੀਰ ਸਿੰਘ ਹੈ ਆਪਾਂ ਪੜ੍ਹਿਆ ਸੀ ਧਨੀ ਰਾਮ ਚਾਤ੍ਰਿਕ ਹੈ ਉਹਨਾਂ ਦੀਆਂ ਰਚਨਾਵਾਂ ਪਿੱਛੇ ਦੇ ਕੇ ਇੱਕ ਇਹਨਾਂ ਦੀ ਰਚਨਾ ਹੋ ਸਕਦੀ ਹੈ ਤੁਹਾਨੂੰ ਜੇ ਰਚਨਾਵਾਂ ਬਾਰੇ ਪਤਾ ਹੋਏਗਾ ਤਾਂ ਹੀ ਤੁਸੀਂ ਸਹੀ ਰਚਨਾ ਨੂੰ ਚੁਣ ਸਕਦੇ ਹੋ ਠੀਕ ਹੈ ਇਹ ਇਹਨਾਂ ਦੀਆਂ ਰਚਨਾਵਾਂ ਦੇ ਨਾਮ ਸਨ ਲਾਸਟ ਕੁਸ਼ਚਨ ਸੂਬਾ ਸਿੰਘ ਦੇ ਬਾਰੇ ਲਾਸਟ ਕੁਸ਼ਚਨ ਕਵਿਤਾ ਦੇ ਖੇਤਰ ਵਿੱਚ ਸੂਬਾ ਸਿੰਘ ਦੀ ਕਿਹੜੀ ਕਵਿਤਾ ਮਕਬੂਲ ਹੋਈ ਮਤਲਬ ਪ੍ਰਸਿੱਧ ਹੋਈ ਠੀਕ ਹੈ ਆਪਸ਼ਨਸ ਕਵਿਤਾ ਦੇ ਖੇਤਰ ਵਿੱਚ ਆਪਸ਼ਨਸ ਨੇ ਹੀਰ ਸੂਬਾ ਸਿੰਘ ਅੱਗੇ ਲਿਖ ਲਓ ਹੀਰ ਰਾਂਝਾ ਥਰਡ ਲਿਖ ਲਓ ਖੁੱਲੇ ਅਸਮਾਨ ਠੀਕ ਹੈ ਇਹ ਬਾਕੀ ਜਿਹੜੀਆਂ ਨੇ ਉਹਨਾਂ ਦੀਆਂ ਰਚਨਾਵਾਂ ਜਿਸ ਤਰ੍ਹਾਂ ਖੁੱਲਾ ਅਸਮਾਨ ਹੈ ਪ੍ਰੋਫੈਸਰ ਪੂਰਨ ਸਿੰਘ ਦੀ ਰਚਨਾ ਹੈ ਜਾਂ ਭਾਈ ਵੀਰ ਸਿੰਘ ਦੀ ਲਿਖ ਲਓ ਸਮਾਂ ਠੀਕ ਹੈ ਹੁਣ ਇਹਨਾਂ ਦੀ ਕਿਹੜੀ ਜਿਹੜੀ ਕਵਿਤਾ ਹੈ ਉਹ ਜ਼ਿਆਦਾ ਮਕਬੂਲ ਜਾਂ ਫੇਮਸ ਹੋਈ ਯੈਸ ਲਵਲੀਨਾ ਫਸਟ ਆਪਸ਼ਨ ਹਾਂਜੀ ਫਸਟ ਆਪਸ਼ਨ ਹੀਰ ਸੂਬਾ ਸਿੰਘ ਠੀਕ ਹੈ ਜੀ ਇਹਨਾਂ ਨੂੰ ਆਪਣੀ ਫੇਅਰ ਕਾਪੀ ਤੇ ਲਿਖ ਲਓ ਬੇਟਾ ਓਕੇ ਸੋ ਇਹ ਰਾਈਟਰ ਦੇ ਨਾਲ ਸੰਬੰਧਿਤ ਨੇ 13 ਕੁਐਸਚਨ ਰਾਈਟ ਹੁਣ ਦੇਖੋ ਤੁਹਾਨੂੰ ਕਾਫੀ ਸਾਰੇ ਇਹਦੇ ਵਿੱਚ ਉਹਦੀ ਵਰਡ ਮੀਨਿੰਗ ਵੀ ਹੁੰਦੇ ਨੇ ਵਰਡ ਮੀਨਿੰਗ ਵੀ ਪੁੱਛੇ ਜਾ ਸਕਦੇ ਨੇ ਠੀਕ ਹੈ ਓਕੇ ਇਵਾ ਤੁਸੀਂ ਕੁਝ ਪੁੱਛਣਾ ਹੈ ਇਵਾ ਹਾਂਜੀ ਇਵਾ ਕੁਐਸਚਨ ਨੰਬਰ 11 ਲਾਸਟ ਆਪਸ਼ਨ ਕੀ ਹੈ ਦੁਖਦਾਈ ਅੰਤ ਅੰਤ ਮਤਲਬ ਕਈ ਏਦਾਂ ਦੇ ਹੁੰਦੇ ਨੇ ਜਿਨ੍ਹਾਂ ਦੀ ਰਚਨਾ ਦਾ ਅੰਤ ਠੀਕ ਹੈ ਉਹ ਹੈ ਦੁਖਦਾਈ ਅੰਤ ਪਨਿਕਾ ਨੇ ਕੁਛ ਪੁੱਛਣਾ ਹੈ ਹਾਂਜੀ ਪਨਿਕਾ ਯੈਸ ਪਨਿਕਾ यहाँ 12th क्वेश्चन में उनकी रचनाओं में अलोप हो रहे चेतक चेतक का क्या मतलब होता है अलोप हो रहे चेतक मे बी मेनू एदा एग्जैक्ट मतलब तो नहीं पता जिस तरह आप चेतक बोल देने हाँ चेतक हो सकता है कि जिहड़े तुहानू कई बार आप कहने ना खेडा मे बी एदा दे कोई काम होण जिहड़े अजकल अलोप हो रहे हैं ठीक है मैं एदा मीनिंग लभ के तुहानू दस देवांगी ओके पनिका
ਅਲੋਪ ਹੁੰਦਾ ਹੈ। ਥੈਂਕ ਯੂ। ਕੀ ਵੀ ਕੋਈ ਇਦਾਂ ਦੀ ਖੇਡਾਂ ਹੋਣ ਜਾਂ ਕੋਈ ਕੰਮ ਹੋਣ ਜਿਹੜੇ ਅੱਜ ਕੱਲ ਅਲੋਪ ਹੋ ਚੁੱਕੇ ਹਨ, ਉਹਦੇ ਵਿੱਚ ਵੀ ਇਹਨਾਂ ਨੇ ਸਤਾਇਰ ਹੀ ਕੀਤੀ ਹੋਏਗੀ। ਠੀਕ ਹੈ, ਇਹ ਨੇ ਬੇਟਾ 13 ਕੁਐਸਚਨ, ਇਹਨਾਂ ਨੂੰ ਆਪਣੀ ਫੇਅਰ ਨੋਟਬੁੱਕ ਤੇ ਨੋਟ ਕਰ ਲਓ। ਕਲੀਅਰ ਹੈ? ਹੋਰ ਕਿਸੇ ਨੂੰ ਕੋਈ ਡਾਊਟ ਹੋਏ? ਅੱਜ ਅਸੀਂ ਸਿਰਫ ਰਾਈਟਰ ਬਾਰੇ ਹੀ ਪੜਾਂਗੇ, ਕੱਲ ਅਸੀਂ ਸਾਰ ਬਾਰੇ, ਸਾਰ ਵੀ ਤੁਸੀਂ ਮੈਨੂੰ ਸੁਣਾਉਣਾ ਹੈ। ਠੀਕ ਹੈ, ਕਾਫੀ ਸਾਰੇ ਬੱਚਿਆਂ ਦੇ ਹੱਥ ਖੜੇ ਹੋਣੇ ਚਾਹੀਦੇ ਨੇ। ਫਿਰ ਆਪਾਂ ਲੌਂਗ ਕੁਐਸਚਨਸ ਤਾਂ ਤੁਸੀਂ ਲਿਖੇ ਹੋਏ ਨੇ, ਆਪਾਂ ਸਿਰਫ ਡਿਸਕਸ ਕਰਾਂਗੇ ਕਲਾਸ ਵਿੱਚ। ਠੀਕ ਹੈ, ਜਸਟ ਡਿਸਕਸ਼ਨ ਹੋਏਗੀ। ਆ ਜਿਹੜੇ ਤੁਹਾਨੂੰ ਵਨ ਵਰਡ ਭੇਜੇ ਹੋਏ ਸਨ ਨਾ, ਉਹਨਾਂ ਆਪਾਂ ਐਮਸੀਕਿਊਜ਼ ਵਿੱਚ ਲੈ ਕੇ ਆਵਾਂਗੇ, ਜਾਂ ਇਹਦੇ ਜਿਹੜੇ ਸ਼ਬਦ ਨੇ, ਠੀਕ ਹੈ, ਔਖੇ ਸ਼ਬਦਾਂ ਦੇ ਅਰਥ, ਉਹਨਾਂ ਨੂੰ ਵੀ ਆਪਾਂ ਕਰਾਂਗੇ ਕਿ ਇਹਦਾ ਮਤਲਬ ਕੀ ਹੋ ਸਕਦਾ ਹੈ। ਵਰਡ ਮੀਨਿੰਗ ਵੀ ਆ ਸਕਦੇ ਨੇ। ਠੀਕ ਹੈ, ਕਿਉਂਕਿ ਹੁਣ ਆਪਾਂ ਹਰ ਤਰੀਕੇ ਦੇ ਨਾਲ ਤਿਆਰੀ ਕਰਨੀ ਹੈ, ਰਾਈਟ? ਸੋ ਇਹਨਾਂ ਨੂੰ ਤੁਸੀਂ ਆਪਣੀ ਫੇਅਰ ਕਾਪੀ ਤੇ ਲਿਖ ਲਓ, ਔਰ ਜਿਨ੍ਹਾਂ ਨੇ ਮੈਨੂੰ ਹਾਲੇ ਤੱਕ ਪ੍ਰੋਜੈਕਟ ਵਰਕ ਨਹੀਂ ਭੇਜਿਆ, ਆਪਣਾ ਪ੍ਰੋਜੈਕਟ ਵਰਕ ਵੀ ਮੈਨੂੰ ਸੈਂਡ ਕਰੋ। ਓਕੇ ਬੇਟਾ।